ਫਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਧਾ ਜਾਵੇ ਫਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਧਾ ਜਾਵੇ ਜਿਨ ਐਸਾ ਨਾਮ ਵਿਸਾਰਿਆ ਮੇਰਾ ਹਰ ਹਰ ਜਿਹਾ ਪਰਮੇਸ਼ਰ ਜੋ ਹਰੀ ਹਰੇ ਭਰੇ ਕਰਨ ਵਾਲਾ ਹੈ, ਜਿਨ੍ਹਾਂ ਨੇ ਸਤਿਗੁਰਾਂ ਤੋਂ ਉਪਦੇਸ਼ ਲੈ ਕੇ ਜਪਿਆ ਨੀ, ਵਿਸਾਰ ਛੱਡਿਆ ਮੇਰੇ ਹਰ ਹਰ ਦਾ ਨਾਮ, ਇਸ ਕੈ ਕੋਲ ਲਾਗੀ ਗਾਰੀ, ਉਹਨਾਂ ਦੀ ਕੁਲ ਨੂੰ ਤਾਂ ਬਈ ਗਾਲਾ ਲੱਗਾ ਹੋਇਆ, ਉਹ ਗਲਦੀ ਜਾਂਦੀ ਹੈ ਕੁਲ, ਉਹਨਾਂ ਦੀ ਕੁਲ ਨੂੰ ਕਲੰਕ ਲੱਗ ਗਿਆ ਹੈ, ਜਿਨ੍ਹਾਂ ਦੀ ਕੁਲ ਚ ਪਰਮੇਸ਼ਰ ਦਾ ਜਿਨ੍ਹਾਂ ਦੇ ਨਾਮ ਨਾ ਬਸੇ, ਤੈਨੂੰ ਮਾਤ ਕੀਜੇ ਹਰ ਬਾਂਝਾ, ਤੈਨੂੰ ਸੁਣੀ ਦੇ ਫਿਰਾ ਦਿਨ ਨਾਵੈ, ਉਹ ਖਬ ਖਬ ਮੂਹੇ ਕਰਾਂਝਾ, ਉਹ ਕਜੀਆਂ ਜੀ ਖਬ ਖਬ ਕੇ ਮਰ ਰਹੇ ਹਨ, ਇਹ ਕੁਲਾਂ ਨੂੰ ਗਾਲਾ ਲੱਗ ਗਿਆ ਹੈ, ਦੈਵੀ ਕੁਲ ਉਹਨਾਂ ਦੀ ਅੰਦਰੋਂ ਗਲ ਚੁੱਕੀ ਹੈ, ਆਸਰੀ ਸੰਪਦਾ ਜਿਹੜੀ ਗਾਲ ਰਹੀ ਹੈ ਉਹਨਾਂ ਪੁਰਖਾਂ ਦੇ ਜੀਵਨ ਦੇ ਤਾਂ ਹੀ, ਕੁਲਾਂ ਵਿੱਚ ਕਰੋਧ ਚ ਪੈ ਕੇ, ਹੰਕਾਰ ਚ ਪੈ ਕੇ, ਝਗੜਿਆਂ ਚ ਪੈ ਕੇ, ਆਪੋ ਵਿੱਚ ਹੀ ਕੁਲਾਂ ਘਰਾਣਿਆਂ ਦੇ ਘਰਾਣੇ ਗਲ ਰਹੇ ਹੈ, ਨਾਸ ਹੋ ਰਹੇ ਹੈ, ਇਹ ਕੁਲਾਂ ਨੂੰ ਕਲੰਕ ਰੂਪੀ ਗਾਲ ਵੀ ਲੱਗੀ ਹੋਈ ਹੈ। ਹਰ ਤਿਸ ਕੈ ਕੁਲ ਪ੍ਰਸੂਤ ਨਾ ਕਰੀਆ, ਹਜ਼ੂਰ ਫਰਮਾਉਂਦੇ ਹਰੀ ਅਹਿਆਂ ਦੀ ਕੁਲ ਹੀ ਨਾ ਚੱਲੇ ਤੇ ਚੰਗਾ ਹੈ, ਹਰ ਤਿਨਕੇ ਕੁਲ ਪ੍ਰਸੂਤ ਨਾ ਕਰੀਓ, ਹਰ ਤਿਸ ਕੈ ਕੁਲ ਪ੍ਰਸੂਤ ਨਾ ਕਰੀਓ, ਹੇ ਜੀ ਉਹਨਾਂ ਦੇ ਕੁਲ ਵਿੱਚ ਕਿਸੇ ਨੂੰ ਪ੍ਰਸੂਤ ਜਨਮ ਹੀ ਨਾ ਦਿਓ, ਜੰਮੇ ਹੀ ਨਾ ਕੋਈ, ਇਸ ਵਿਧਵਾ ਕਰ ਮਹਿਤਾਰੀ, ਉਹਦੀ ਮਾਂ ਜਿਹੜੀ ਹੈ ਜੇ ਵਿਆਹੀ ਹੋਈ ਵੀ ਹੈ, ਬਾਲ ਰੰਡ ਹੋ ਜਾਵੇ ਇਹੀ ਜੀ, ਉਹ ਸਾਗਤਾਂ ਨੂੰ ਨਾ ਪੈਦਾ ਕਰੇ ਜਿਹੜੇ ਲੋਕਾਂ ਨੂੰ ਵਿਗਾੜ ਦੇਣਗੇ ਜੀਵਨ, ਇਸ ਪ੍ਰਕਾਰ ਭਗਤਾਂ ਦਾ ਨਿਸ਼ਚਾ ਹੈ, ਜੋ ਭਗਤਾਂ ਨਿਸ਼ਚਾ ਸਤਿਗੁਰੂ ਜੀ ਫਰਮਾ ਰਹੇ ਹਨ, ਹਰ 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 ਤਿਸ ਕੈ ਕੁਲ ਪ੍ਰਸੂਤ ਨਾ ਕਰੀਓ, ਉਹਨਾਂ ਦੀ ਕੁਲ ਵਿੱਚ ਉਹਨਾਂ ਦੀ ਅਚੁੱਤ ਕੁਲ ਤਾਂ ਹੈ ਹੀ ਨਹੀਂ, ਆਸਰੀ ਸੰਪਦਾ ਦੀ ਕੁਲ ਹੈ, ਉਹਦੇ ਚ ਖੋਟਾ ਹੀ ਗਿਆਨ ਪੈਦਾ ਹੋਣਾ, ਨਾ ਕੋਈ ਕੁਲ ਦੇ ਵਿੱਚ ਦੈਵੀ ਗੁਣ ਤਾਂ ਉਹਨਾਂ ਦੇ ਅੰਦਰ ਪੈਦਾ ਹੋਣਾ ਹੀ ਨਹੀਂ ਹੈ, ਵਿਧਵਾ ਕਰ ਮਹਿਤਾਰੀ, ਉਹਦੀ ਮਾਂ ਜਿਹੜੀ ਆ ਵਿਧਵਾ ਬਾਲ ਰੰਡ ਹੋ ਜਾਵੇ ਇਹ ਜੀ, ਉਹਨਾਂ ਦੀ ਜਿਹੜੀ ਮਾਤਾ ਕੁਮੱਤੀ ਵਾਲੀ ਕੁਬਦ ਡੂਮਣੀ ਕੁਦਿਆ ਕਿਸੈਨ ਹੈ ਜਿਹੜੀ, ਉਹ ਮਾਂ ਹੀ ਜੀ ਵਿਧਵਾ ਹੋ ਜਾਵੇ, ਬਾਲ ਰੰਡ ਵੀ ਹੋ ਜੇ, ਕੀ ਉਹਨੂੰ ਜਮਾ ਕੇ ਲੈਣਾ ਹੈ, ਹਰ ਹਰ ਆਨ ਮਿਲਾਵ ਗੁਰ ਸਾਧੂ, ਇਹ ਸਾਧ ਸੰਗਤ ਜੀ ਵੇਖੋ ਸਤਿਗੁਰੂ ਮਹਾਰਾਜ ਐਸੇ ਬਚਨ ਕਹਿ ਰਹੇ ਹੈ, ਆਪਾਂ ਪਰਵਾਹ ਨਹੀਂ ਕਰਦੇ, ਜੇ ਕੋਈ ਕਿਸੇ ਨੂੰ ਇੰਨੀ ਜੀ ਗੱਲ ਕਹਿ ਦੇਵੇ ਤੇ ਸਿਰ ਉਤਾਰਨ ਤਾਂ ਹੀ ਜਾਈਦਾ ਹੈ, ਇਹ ਸਤਿਗੁਰੂ ਸਾਹਿਬ ਦੇ ਜਿਹੜੇ ਬਚਨ ਹਨ ਇਹਨਾਂ ਨੂੰ ਸਾਧ ਸੰਗਤ ਜੀ ਧਾਰ ਲਈਏ, ਇਸ ਤਰਕ ਨਾਲ ਜੇ ਧਾਰ ਲਈਏ ਤਾਂ ਵੀ ਗੁਰਸਿੱਖੀ ਨੂੰ ਕਮਾ ਕੇ ਅਸੀਂ ਉੱਚੇ ਬਣ ਸਕਦੇ ਹਾਂ, ਪਰ ਅਸੀਂ ਤਾਂ ਇਹ ਜਿਹੜੇ ਬਚਨ ਇਹਨਾਂ ਦੀ ਪਰਵਾਹ ਹੀ ਨਹੀਂ ਕਰਦੇ, ਕੰਨ ਝਾੜ ਕੇ ਪਾਸੇ ਹੋ ਰਹਿੰਦੇ ਹਾਂ।